सत श्री अकाल दोस्तों, मैं हाँ थोड़ा अपना सैंडी जनेजा और तुसी देख रहे हो एनटीएल सिनेमा। एनटीएल सिनेमा सब तो पहले तो न्यूज़ देता है सिनेमा की अपडेट्स की। अज साढ़े नाल पंजाबी इंडस्ट्री के कुछ उभरते सितारे, कुछ पुराने सितारे, कुछ लेखक और कुछ कलाकार आए हैं। मैं थोड़ा इंट्रोड्यूस कराना लाजमी नहीं समझागा क्योंकि तुसी पहले इन्हों बहुत अच्छी तरह जानते हो। द नोन फेस ऑफ इंस्टाग्राम एंड नोन मॉडल मलीना। हाय मलीना, कितना जी तुम? बहुत बढ़िया। एक बहुत अच्छे लेखक, एक बहुत अच्छे कलाकार और एक बहुत अच्छे कलाकार दे फादर विक्रम। सत श्री अकाल विक्रम, की हाल है? ए मैं तरूफ तुहानू ठीक कराया, वैसे मैं थोड़ा इंट्रोड्यूस कराया एज एन एक्टर कराना चाहिए सी। हाँ, जिवें मर्जी कराओ जी, ठीक है, जुड़े हुए हैं बस। हाँ, बहुत साल तो असीं इन्हां नूं जानते हैं और बहुत साल तो असीं इंतजार भी कर रहे सीगे कि कदों विक्रम भाजी सिल्वर स्क्रीन ते सानूं दिखेंगे एज एन एक्टर। तो बहुत अच्छी फिटिंग फिटमेंट तुहाडी कीती हुई, तुसीं काफ़ी टोन अप बॉडी दे नाल आए हो। हाँ जी, मेहनत कर रहे हो। बीइंग एन एक्टर, एक्टर को सब कुछ करना चाहिए, चाहे वो हॉर्स राइडिंग है, चाहे फिटनेस भी उहदी होनी चाहिए। हाँ जी, लिटरेचर की भी नॉलेज होनी चाहिए। सो जिनी ज़्यादा नॉलेज होगी इस इंडस्ट्री तो उन्नी घट। इंस्टाग्राम से गल कर रही थी, असं इंस्टाग्राम से फॉलो करते हैं मलीना बहुत टाइम तो, और बहुत मैं इन्होंने बोल रहा था कि मैच्योर लगते हैं। शी लुक्स लाइक अ डॉल हेयर, वेरी क्यूट लुकिंग, वेरी यंग, वेरी यंग। मलीना मलीना साढ़े दर्शकों जरूर इंट्रोड्यूस कराइए। मलीना कितों आते हो? मैं कितों हैगी? हाँ, बिलोंग करते, वेयर डू यू बिलोंग? दिल्ली टू, दिल्ली टू बिलोंग। यू बिलोंग टू दिल्ली? कहाँ से शुरुआत हुई थी आपकी? स्टार्टिंग मेरी दिल्ली से हुई थी। मैंने वहाँ पे प्रिंट्स बहुत किए, बहुत प्रिंट्स किए हैं मैंने वहाँ पे, शूट्स बहुत किए, अच्छे अच्छे ब्रांड्स के लिए किए हैं इवन। एंड देन उसके बाद मैंने म्यूज़िक वीडियोज़ करना स्टार्ट कर दिया था। तो फिर उसके बाद जो मेरी एंट्री, हिंदी में बोल सकते हैं? हाँ हाँ, बिल्कुल बोल सकते हो, तभी मैंने हिंदी में बोला। मैं पंजाबी में शुरू किए थे, लेकिन अच्छा कर सकते हो ना? बोल हाँ, पंजाबी बोलो, बिल्कुल बिल्कुल। मैं उत्थों स्टार्ट किया अपना, की कहते हैं, दिल्ली तो स्टार्ट किया। उस तो बाद मैं म्यूजिक वीडियोज़ करन लग गई, तो वो फिर मैं पंजाब शूट किए। फिर म्यूजिक वीडियोज़ तो बाद मैनू, मैं कभी प्लान नहीं किया कि मैं मूवीज करांगी, बट वो रब दा सबब बनया कि मैं करन लग गई, तो वधिया वधिया चल रहा। अच्छा चल रहा ना? अच्छा, थोड़ी पहले दो फिल्मा आई हैं हैगियाँ, तो विच बोलूँगा तेरे रविंदर गरेवाल भाजी नाल, तो दूसरी फिल्म हैगी थोड़ी जे जे तेरे नाल प्यार ना हुंदा, दोनों लव स्टोरीज भी सी ऑल टुगेदर। हूँ एक फिल्म आ रही है जी, बहुत मीनिंगफुल स्टोरी है कि रिश्तों का ताना बाना है। फिल्म का नाम की है? फिल्म देखनी पेगी, सारा कुछ स्पॉइलर नहीं है, ये नॉन स्पॉइलर इंटरव्यू रहेगा साडा, है ना? तो फिल्म देखनी पेगी, बहुत अच्छा ट्रेलर है, बहुत सस्पेंस वाला ट्रेलर है। कभी लगता है कि शायद जेठ खराब है, कभी लगता है कि दियोर खराब है, कभी लगता है कि दोनों की ननद और भरजाई की कुछ बनती नहीं है, जेठानी की आपस, कभी लगता है कि प्यार ही बहुत है। तो इस तरह की स्टोरी किस तरह किन्नी लिखती भाजी? थोड़े डायलॉग हैं आई थिंक सो गुरप्रीत होती का कॉन्सेप्ट है, कॉन्सेप्ट है। हाँ, उन्हें मैंने अप्रोच किया, उस तो बाद मैं वो डिवेल्प कराई है स्क्रीन प्ले डायलॉग्स। तुम कराइए डिवेल्प? हाँ जी, हाँ जी, गुरप्रीत। तो एक्चुअली इस तरह के कॉन्सैप्ट पहली गल तो जो गल ही हुई थी इस कॉन्सैप्ट की, वो भी पता लग गया कि आप कोई डिफरेंट जोनर है जिन्होंने छून जा रहे हैं, तो वो साड़ी रिस्पोंसिबिलिटी बढ़ गई थी। जो कोई अलग चीज़ लियानी होंगी है तो थोड़ा इन्नी कि मेहनत की होनी चाहिए थोड़ी वो कि जो ऑडियंस के सामने आए तो ऑडियंस वो एक्सैप्ट कर ले। तो अज की डेट ऑडियंस में कोई भी चीज़ एक्सैप्ट करवानी बड़ी औखी है क्योंकि वह दिमाग तो जोड़ा सिनेमा देखने का मैार है बहुत खुलिया होया। लॉकडाउन तो बाद तो उन्होंने इंटरनेशनल सिनेमा, हॉलीवुड, बॉलीवुड कुछ नहीं छड़िया, ताइवानी तक नहीं छड़िया इन्होंने पंजाबियों ने। बिल्कुल। सो उन्हों का जोड़ा टेस्ट बहुत खुलिया है, तो उन्होंने हिट करना एक चैलेंज है। सो उस चैलेंज पहले असी तो मेहनत की है, यदि राइटिंग से मेहनत की, राइटिंग से मेहनत तो बाद सू बंदा चाहिए सी जो सा राइटिंग पर्दे पर लेके आ सके, लेके साढ़े नालों दुगनी मतलब मेहनत कर सके, कर सके वो आ मेहनत ही होवे जिहड़ा इहने ते मतलब एक ना जुड़े भी साढ़े नाल। हाँ, ना जिवें असीं बिल्कुल। सो उहदे लई इक्को ही नाम सी मेरे कोले, रॉयल सिंह। मैं रॉयल सिंह ना
मेरी लगातार 3 फिल्म है मैं अगर सरेंडर की थी सरेंडर से मैं पता लग गया कि रॉयल की स्कूलिंग किस तरह की हुई है तो किस तरह का डायरेक्टर है तो मैंने पता सी भी इस कॉन्सेप्ट को बिल्कुल ऑनेस्ट रहूंगा। रॉयल बहुत अच्छे कलाकार आर्टिस्टिक माइंड के बंदे हैं उन्होंने फिल्म के मैं देखा ना किस तरह उन्होंने ताना माना दिखाया होना इस फिल्म को बनना बहुत औखा सी स्क्रीन प्ले बनना बहुत औखा है इस तरह की फिल्म के निकल जर्क भी पब्लिक फड़ लगी है क्योंकि रिश्ते ना कुछ भी तुम फेक चीज पा नहीं सकते इन्नी रूट्स में जुड़ी हुई फिल्म है जो पिंड की कहानी है हाँ हर घर की कहानी पिंड की शहर की मतलब कस्बे की कहानी है ये बारे ना हर बंदा जानता इस फील्ड में हर बंदा समझता सो तुम पब्लिक के नाल थोड़ी जी भी चीटिंग नहीं कर सकते ये सो यू फिल्म में बनना हर एक डायरेक्टर के बस जरूरी सो रॉयल ने इन्ना वधिया बनिया फिल्म में जोड़िया तो फील पैदा की जी असं शुरू सोची सी कि पब्लिक को आ फील आनी चाहिए। अच्छा तुहाडी दाढ़ी नहीं हैगी मतलब हुण नहीं हैगी या बिच फिल्म दे भी नहीं दिखेगी सानू नहीं पहले असं मिले ना तो क्लीन शेव कदे होए नहीं ਇਹ ਮੈਂ ਹੁਣ ਫਿਲਮ ਕਰਕੇ ਹਟਾਂ ਜੀ ਲੇਟੈਸਟ ਸੀਨ ਇਸ ਚ ਇਹੀ ਸੀਨ ਹੈ ਹਾਂ ਹਾਂ ਮੈਂ ਅੱਕੜ ਬੱਕੜ ਬੰਬ ਅੱਛਾ ਇੱਕ ਹੋਰ ਫਿਲਮ ਹਾਂਜੀ ਨੈਕਸਟ ਫਿਲਮ ਅੱਛਾ ਰੋਇਲ ਸਿੰਘ ਡਾਇਰੈਕਟਰ ਸੀਨ ਠੀਕ ਹੈ ਤੇ ਉਹ ਕਦੋਂ ਆ ਰਹੀ ਹੈ ਕਰ ਚੁੱਕੇ ਹਾਂ ਮੋਸਟ ਆਫ ਵੀ ਆਪਾਂ ਨਵੰਬਰ ਚ ਦੇਖਾਂਗੇ ਨਵੰਬਰ ਚ ਆਏਗੀ ਸੋ ਫॉर दैट ਲੁੱਕ ਮੈਨੂੰ ਬਹੁਤ ਸਾਰੇ ਚੇਂਜਸ मोलिना की तो हमेशा इंतजार रहती है दर्शकों इन्हों का फैन फॉलोइंग बहुत ज़्यादा सॉलिड है 240K फॉलोअर्स है इन्होंने और वध रहे हैं है ना और मतलब वो इंस्टाग्राम देखते ना अभी तो सूँ तो ग्लैमरस ग्लैमर एंड यू नो क्यूट गर्ल एंड यू नो वो फॉलो करते हैं तो सारे बॉयज़ तो बॉयज़ विल बी द बॉयज़ सो मोलिना बॉयज़ द बॉयज़ तो मोलिना थानू ऑफर बॉलीवुड तो नहीं आई हाले तक मैं बॉलीवुड जाना ही नहीं है ये फर्स्ट गर्ल तो सुनिया मैं पंजाब से खुश हाँ मैनू इतने बहुत वधिया लगता है उत्थे दा लाइफ स्टाइल कह लो या उत्थे दी मैंटैलिटी बहुत डिफरेंट आ रिजर्व हो तुसी मैं बहुत रिजर्व हाँ तो मैनू नहीं लगता कि मैं मतलब उत्थे काम कर पाऊँगी मैनू बहुत ऑफर्स आई ने स्टार्टिंग ही मेरा जिहड़ा लाइक माइंड आ बहुत डाइसी हो गया सी कि नहीं मैं उत्थे काम नहीं करना इत्थे वधिया पंजाब दे विच रह के ਵਧੀਆ ਲੋਕ ਨੇ ਵਧੀਆ ਟੀਮ ਆ ਹਾਂ ਇਹ ਤਾਂ ਹੈ ਪੰਜਾਬ ਦੇ ਲੋਕ ਤਾਂ ਵਧੀਆ ਵੈਸੇ ਅੱਛਾ ਤੁਹਾਡੇ ਬਾਰੇ ਥੋੜਾ ਜਿਹਾ ਹੋਰ ਜਾਣ ਲਈਏ ਤੁਹਾਡੇ ਫੈਨਸ ਨੂੰ ਬਤਾ ਦਈਏ ਥੋੜਾ ਬਹੁਤ ਹਾਂਜੀ ਤੁਸੀਂ ਦਿੱਲੀ 'ਚ ਪੜ੍ਹੇ ਹੋ ਵੈਸੇ ਹਾਂਜੀ ਦਿੱਲੀ ਸਕੂਲਿੰਗ ਕਾਲਜ ਸਕੂਲਿੰਗ ਸਭ ਕੁਝ ਦਿੱਲੀ ਅੱਛਾ ਕੀ ਪੜ੍ਹਿਆ ਪੜ੍ਹਾਈ ਕੀ ਕੀਤੀ ਸੀ ਅਕੈਡਮਿਕਸ ਕੀ ਦਾ ਹਾਂ ਨਹੀਂ ਬਿਊਟੀਫੁਲ ਗਰਲਸ ਨੂੰ ਜ਼ਰੂਰਤ ਨਹੀਂ ਹੁੰਦੀ ਮੈਂ ਦੱਸਦੀ ਹਾਂ ਮੈਂ ਓਨਲੀ 12th ਕੀਤੀ ਹੈ ਉਸ ਤੋਂ ਬਾਅਦ ਮੇਰੀ ਮੈਰਿਜ ਹੋ ਗਈ ਸੀ ਮੈਂ ਮੈਰਿਡ ਹਾਂ Oh my God, spoiler. broke by... Spoiler. I have one spoiler as well, but वो मैं दूंगी नहीं। अच्छा। हाँ। You married? Yes, I am. She doesn't look like. In any ways, I mean, is it a surprise for you? Yeah, तुसी मिल चुके। I know it. Oh, तेरे दी। ते की कहंदे आ? ते मैं सिर्फ 12th कीते हो तो बाद love marriage से obviously all right, all right. marriage होगी। ते मैं अगे मैं studies नहीं कीती मतलब वधिया मैनू इस field च मैनू लगता है कि मैनू ਵਧੀਆ ਲਾਈਕ ਕੰਮ ਕਰ ਰਹੀ ਕੰਮ ਕਰ ਰਹੇ ਹੋ ਤੇ ਮੇਰਾ ਪੈਸ਼ਨ ਹੈ ਸਭ ਤੋਂ ਵੱਡੀ ਗੱਲ ਆ ਪੈਸ਼ਨ ਹੈ ਤੁਹਾਡਾ ਕੰਮ ਐਕਟਿੰਗ ਹਾਂ ਮੇਰਾ ਪੈਸ਼ਨ ਹੈ ਮੈਨੂੰ ਤੁਹਾਨੂੰ ਮਾਡਲਿੰਗ ਜ਼ਿਆਦਾ ਮਜ਼ਾ ਆਉਂਦਾ ਕਿ ਇੰਸਟਾਗ੍ਰਾਮ ਦੀ ਰੀਲ ਬਣਾ ਕੇ ਜਾਂ ਫਿਰ ਐਕਟਿੰਗ ਕਰਕੇ ਰੀਲ ਨਹੀਂ ਉਹ ਤਾਂ ਪਾਉਣੀ ਪੈਂਦੀ ਉਹ ਤਾਂ ਮਜਬੂਰੀ ਆ ਇੰਸਟਾਗ੍ਰਾਮ ਰੀਲ ਇੱਕ ਮਜਬੂਰੀ ਹੈ ਮਜਬੂਰੀ ਆ ਹਾਂ ਉਹੀ ਫਾਲੋਅਰ ਗੇਨ ਕਰਾਉਂਦੀ ਹੈ ਤੁਹਾਡੇ ਕੈਮਰੇ ਦੇ ਅੱਗੇ ਲਾਈਕ ਬਸ ਮੈਂ ਸਭ ਕੁਝ ਭੁੱਲ ਜਾਂਦੀ ਹਾਂ ਹੁਣੀ ਵੀ ਕਦੋਂ ਦੇ ਇੰਟਰਵਿਊ ਕਰ ਰਹੇ ਹਾਂ ਇੰਨੀ ਭੁੱਖ ਲੱਗੀ ਹੈ ਬਟ ਮੈਨੂੰ ਫਰਕ ਨਹੀਂ ਪੈ ਰਿਹਾ ਮੈਨੂੰ ਵਧੀਆ ਲੱਗ ਅੱਛਾ ਪੈ ਰਿਹਾ ਫਰਕ ਨਹੀਂ ਪੈ ਰਿਹਾ ਵੈਸੇ ਨਹੀਂ ਪੈ ਰਿਹਾ ਮੈਨੂੰ ਨਹੀਂ ਫਰਕ ਪੈ ਰਿਹਾ ਲੈ ਜੋ ਨਹੀਂ ਮੈਨੂੰ ਵਧੀਆ ਲੱਗ ਰਿਹਾ ਇਹ ਉਹ ਹੋ ਰਿਹਾ ਹੈ ਨਾ ਮੈਨੂੰ ਵਧੀਆ ਲੱਗ ਰਿਹਾ ਉਹ ਭੁੱਖ ਸ਼ਕਲ ਤੇ ਦਿਖ ਰਹੀ ਹੈ ਵੈਸੇ ਅੱਛਾ ਥੋੜੀ ਦੇਰ ਬਾਅਦ ਬਤਾ ਦੇਣਗੇ ਸਾਨੂੰ ਕਿ ਤੁਸੀਂ ਪਲੀਜ਼ ਹੁਣ ਬੰਦ ਕਰੋ ਇਹਨੂੰ ਨਹੀਂ ਨਹੀਂ ਅੱਛਾ ਮਲੀਨਾ ਇੱਕ ਗੱਲ ਦੱਸੋ ਤੁਹਾਨੂੰ ਇੱਕ ਗੱਲ ਵੈਸੇ ਤੁਹਾਨੂੰ ਦੱਸੀ ਵੀ ਹੋਣੀ ਕਈ ਲੋਕਾਂ ਨੇ ਹੈ ਨਾ ਵਿਕਰਮ ਭਾਜੀ ਵੀ ਇਹਨੂੰ ਜਸਟੀਫਾਈ ਕਰਨਗੇ ਦੈਟ ਯੂ ਲੁੱਕ ਲਾਈਕ ਸੋਨਮ ਬਾਜਵਾ ਡਿਡ ਐਵਰ ਯੂ ਗੈਟ ਦਿਸ ਕੰਪਲੀਮੈਂਟ ਫਰੋਮ ਐਨੀਬਡੀ ਤੁਸੀਂ ਨਹੀਂ ਨਹੀਂ ਵੈਸੇ ਜਦੋਂ ਸਟਾਰਟਿੰਗ ਆਏ ਸੀ ਨਾ ਤਦੋਂ ਦੇ ਮੈਂ ਦੱਸਾਂ ਮੈਨੂੰ ਉਹਨਾਂ ਦੇ ਨਾਲ ਕਹਿੰਦੇ ਕੰਪੇਅਰ ਕਰਦੇ ਨਾ ਨਹੀਂ ਨਹੀਂ ਸਰਵੀਨ ਚਾਵਲਾ ਜਿੱਦਾਂ ਉਹਨਾਂ ਦੀ ਲਾਈਕ ਰਿਜ਼ੈਂਬਲੈਂਸ ਥੋੜੀ ਬਹੁਤ ਆਉਂਦੀ ਹੈ ਹਾਂ ਉਹਨਾਂ ਦੀ ਵੀ ਆਉਂਦੀ ਹੈ ਬਟ ਸੋਨਮ ਬਾਜਵਾ ਜੀ ਦੇ ਨਾਲ ਲਾਈਕ ਨਹੀਂ ਜਦੋਂ ਉਹਨਾਂ ਦੀ ਸਟਾਰਟਿੰਗ ਹੋਈ ਸੀ ਨਾ ਫਰਸਟ ਮੂਵੀ ਦੇ ਨਾਲ ਉਸ ਟਾਈਮ ਤੇ ਤੁਹਾਡੇ ਵਰਗੇ ਕਾਫੀ ਜ਼ਿਆਦਾ ਸੀ ਉਹਨਾਂ ਦੇ ਲੁੱਕਸ ਔਰ ਤੁਹਾਡੀ ਹਾਈਟ ਵੀ ਕਾਫੀ ਜ਼ਿਆਦਾ ਸਿਮਿਲਰ ਹੀ ਆਲਮੋਸਟ ਆਈਸ ਥੋੜੀ ਨੇਚਰਲ ਹੈ ਜਾਂ ਇਹ ਤੁਸੀਂ ਉਹ ਲਗਾ ਰੱਖੇ ਹੈ ਲੈਂਸਸ ਨਹੀਂ ਨਹੀਂ ਲੈਂਸਸ ਹੈ ਬਲੈਕ ਹੈ ਵੈਸੇ ਤੁਹਾਡੀ ਆਈਸ ਚਲੋ ਹੁਣ ਵਿਕਰਮ ਭਾਈ ਕਹਿੰਦੇ ਆ ਵਿਕਰਮ ਡਾਇਲੌਗ ਲਿਖਣ 'ਚ ਕਿਹੜੀ ਬੱਲੇ ਉਹ ਚਲਾਕ ਸੱਜਣਾ ਹੈ ਨਾ ਪਿੰਡ ਦੀ ਸਟੋਰੀ ਪਿੰਡ ਦੇ ਰੂਟਸ ਹੈ ਤੁਹਾਡੇ ਵੈਸੇ ਵੀ ਮੁਸ਼ਕਿਲ ਸੀਗੇ ਡਾਇਲੌਗ ਲਿਖਣੇ ਕੋਈ ਇੱਦਾਂ ਦਾ ਰਿਮਾਰਕੇਬਲ ਡਾਇਲੌਗ ਹੈ ਤੁਹਾਨੂੰ ਯਾਦ ਹੈ ਜਿਹੜਾ
ਡਾਇਲੌਗਸ ਤਾਂ ਸਾਰੇ ਲਿਖੇ ਨੇ ਤਾਂ ਸਾਰੇ ਯਾਦ ਹੀ ਨੇ। ਹਾਂ ਅੱਛਾ ਸਾਰੇ ਯਾਦ ਹੈ। ਮੁਸ਼ਕਿਲ ਤਾਂ ਨਹੀਂ ਆਉਂਦੀ, ਅਸੀਂ ਇਸੇ ਰੂਟਸ 'ਚ ਜੰਮੇ ਪੜੇ ਹਾਂ, ਇਸੇ ਮਿੱਟੀ ਦੇ ਨਾਲ ਜੁੜੇ ਹੋਏ ਹਾਂ, ਇਹਨਾਂ ਰਿਸ਼ਤਿਆਂ 'ਚ ਲੰਘੇ ਹੋਏ ਹਾਂ, ਗੁਆਂਢੀਆਂ ਚਾਚਿਆਂ ਤਾਇਆਂ ਨਾਲ ਤਾਈਆਂ ਨਾਲ ਸਾਡਾ ਵਾਹ ਪੈਂਦਾ ਰਿਹਾ, ਤਾਂ ਕਰਕੇ ਕੋਈ ਔਖਾ ਨਹੀਂ ਸੀ। ਬਸ ਇਹ ਆ ਵੀ ਡਾਇਲੌਗਸ ਨਹੀਂ ਲਿਖੇ, ਜੋ ਮਨ 'ਚ ਆਇਆ ਜੋ ਓਰਿਜਨਲ ਸੁਣਦੇ ਹਾਂ ਉਹ ਲਿਖਿਆ। ਕੋਈ ਥੋੜ੍ਹਾ ਇੱਕ ਅੱਧਾ ਸੁਣਾਓਗੇ ਪਲੀਜ਼, ਜਿੱਦਾਂ ਇੱਕ ਕੋਈ ਗੱਲ ਇੰਸੀਡੈਂਟ ਜਿਹੜਾ ਤੁਸੀਂ ਲਿਖਤਾ ਹੋਏ ਮਤਲਬ ਸਿਆਣੀ ਜੀ ਗੱਲ ਕਰ ਦਿੰਦਾ, ਕਹਿੰਦੇ ਕਿ ਪੁਰਾਣੀ ਸੋਚ ਪੁਰਾਣੀ ਸੋਚ ਅਗਾਂਹ ਵਧੂ ਸੋਚ ਤੋਂ ਮੁੱਧ ਕਦੀਮਾਂ ਤੋਂ ਹੀ ਲੜਾਈ ਹੁੰਦੀ ਆ ਰਹੀ ਹੈ। ਪੁਰਾਣੀ ਸੋਚ ਅਤੇ ਅਗਾਂਹ ਵਧੂ ਸੋਚ ਦੇ ਵਿੱਚ ਮੁੱਧ ਕਦੀਮ ਤੋਂ ਹੀ ਲੜਾਈ ਹੁੰਦੀ ਆ ਰਹੀ ਹੈ। ਸਿਆਣਾ ਬੰਦਾ ਉਹ ਹੁੰਦਾ ਜਿਹੜਾ ਦੋਨਾਂ ਦੇ ਵਿੱਚ ਬੈਲੈਂਸ ਬਣਾ ਕੇ ਰੱਖੇ। ਤੁਸੀਂ ਐਕਟਰ ਹੋ, ਤੁਸੀਂ ਘਰੇ ਵੀ ਸਿਖਾਉਂਦੇ ਹੋ ਕਿਸੇ ਨੂੰ ਕੁਛ ਜਾਂ ਕਿਸੇ ਸਿੱਖਦੇ ਹੋ ਤੁਸੀਂ ਕਿਸੇ ਤੋਂ? ਮਤਲਬ ਪੂਰੇ ਡਿਟੇਲ 'ਚ ਤਾਂ ਮੈਂ ਜਾਊਂਗਾ ਨਹੀਂ। ਹਾਂ ਦੇਖੋ ਪਹਿਲੀ ਗੱਲ ਮੈਂ ਅਰਜੀਤ ਕਹਿ ਚੁੱਕਾ ਵੀ ਕੋਈ ਤੁਹਾਨੂੰ ਐਕਟਿੰਗ ਸਿਖਾ ਨਹੀਂ ਸਕਦਾ। ਨਿਰਮਲ ਰਿਸ਼ੀ ਮੈਮ ਤੋਂ ਤੁਸੀਂ ਥੋੜ੍ਹਾ ਬਹੁਤ ਸਿੱਖਿਆ, ਇੰਸਪਾਇਰਡ ਹੋ? ਨਹੀਂ ਹਾਂ, ਮੈਂ ਜੋ ਵੀ ਅੱਜ ਜਿੱਥੇ ਹੈਗਾ ਉਹਨਾਂ ਕਰਕੇ ਹੀ, ਮੈਂ ਉਹਨਾਂ ਦਾ ਸਟੂਡੈਂਟ। ਮੈਡਮ ਨੇ ਮੈਨੂੰ ਗੱਲ ਕਹੀ ਸੀ ਵਿਕਰਮ ਕੋਈ ਕਿਸੇ ਨੂੰ ਐਕਟਿੰਗ ਸਿਖਾ ਨਹੀਂ ਸਕਦਾ, ਇਸ ਤਰ੍ਹਾਂ ਦਾ ਕੋਈ ਫਾਰਮੂਲਾ ਨਹੀਂ ਬਣਿਆ, ਕੋਈ ਪੜ੍ਹਾਈ ਐਕਟਿੰਗ ਜਾਂ ਕੋਈ ਟੈਲੈਂਟ ਕੋਈ ਘੋਲ ਕੇ ਤੁਹਾਡੇ ਦਿਮਾਗ ਦੇ ਵਿੱਚ ਪਾ ਦੂਗਾ ਅਤੇ ਤੁਸੀਂ ਨੈਚੁਰਲੀ ਇਟ ਕਮਸ ਵਿਦ ਇਨ। ਹਾਂ ਇਹ ਬੋਨ ਹੁੰਦਾ ਸਭ ਕੁਝ, ਤੁਸੀਂ ਕਿਸ ਤਰ੍ਹਾਂ ਦੇ ਮਾਹੌਲ 'ਚ ਰਹਿੰਦੇ ਹੋ, ਤੁਸੀਂ ਕਰੈਕਟਰ ਨੂੰ ਕਿੰਨਾ ਅਸੈਪਟ ਕਰਦੇ ਹੋ, ਤੁਹਾਨੂੰ ਜਿਹੜਾ ਕਰੈਕਟਰ ਦਿੱਤਾ ਗਿਆ ਕੀ ਤੁਸੀਂ ਕਦੇ ਉਹ ਜੀਆ, ਜੇ ਨਹੀਂ ਜੀਆ ਤਾਂ ਜਾ ਕੇ ਜੀਓ, ਫਿਰ ਤੁਹਾਨੂੰ ਕੈਮਰੇ ਮੂਹਰੇ ਕੁਛ ਵੀ ਕਰਨ ਦੀ ਲੋੜ ਨਹੀਂ ਪੈਂਦੀ, ਤੁਸੀਂ ਨੈਚੁਰਲ ਪਲੇਅ ਕਰੋ। ਐਕਟਿੰਗ ਇਜ਼ ਕਿ ਕੈਮਰੇ ਮੂਹਰੇ ਐਕਟਿੰਗ ਨਾ ਕਰੋ। ਤੁਹਾਡੀ ਬਿਟੀਆ ਵੀ ਇੱਕ ਬਹੁਤ ਰਿਫਾਈਨਡ ਐਕਟਰੈਸ ਹੈ ਜੀ, ਮਤਲਬ ਅਸੀਂ ਉਹਦੇ ਉਹਨਾਂ ਦੀ ਐਡਵਰਟੀਜ਼ਮੈਂਟ ਅੱਜ ਕੱਲ੍ਹ ਇੱਕ ਟੀ ਵੀ 'ਤੇ ਚੱਲ ਰਹੀ ਹੈ, ਮੋਬਾਈਲ ਫੋਨ ਦੀ, ਸਮਾਰਟਫੋਨ ਦੀ ਜਿਹੜੀ ਪੰਜਾਬ ਸਰਕਾਰ ਦੀ, ਤੇਨ ਵੀ ਆਲ ਆਰ ਐਡਮਾਇਰਿੰਗ ਕਿ ਉਹ ਇੱਕ ਸੱਚ ਬੋਲ ਜਾਂਦੀ ਹੈ। ਤਾਂ ਮੇਰੇ ਪੇਰੈਂਟਸ ਵੀ ਕਹਿ ਰਹੇ ਸੀ ਯਾਰ ਇਹ ਲੜਕੀ ਨੇ ਕਿੰਨਾ ਅੱਛੀ ਤਰ੍ਹਾਂ ਸਹਿਜਤਾ ਨਾਲ ਕੀਤਾ, ਮੈਂ ਕਿਹਾ ਹੁਣ ਉਹ ਸਾਨੂੰ ਮਿਲਦੀ ਹੈ ਇਹ, ਉਹ ਬਲੱਡ 'ਚ ਕਹਿ ਲਓ ਕੁਛ ਨਹੀਂ ਸਿਖਾਇਆ ਹੋਇਆ, ਉਹੀ ਵਾਹਿਗੁਰੂ ਦੀ ਦਾਤ ਹੈ ਸਭ ਨੂੰ। ਠੀਕ ਹੈ, ਅਤੇ ਬਸ ਠੀਕ ਹੈ, ਤੁਹਾਨੂੰ ਅੱਛੇ ਗਾਈਡ ਕਰਨ ਵਾਲੇ ਮਿਲਣੇ ਚਾਹੀਦੇ ਆ, ਤੁਹਾਨੂੰ ਗੁਰੂ ਅੱਛਾ ਮਿਲਣਾ ਚਾਹੀਦਾ ਜਿਹੜਾ ਤੁਹਾਨੂੰ ਪੋਲਿਸ਼ ਕਰ ਦੇਵੇ। ਹੀਰਾ ਮਿਲਦਾ ਤਾਂ ਹੀਰਾ ਹੀ ਹੈ, ਜਦੋਂ ਹੀਰਾ ਪੋਲਿਸ਼ ਕਰਦੇ ਉਹ ਹੀਰਾ ਹੀ ਹੁੰਦਾ, ਪਰ ਇੱਕ ਜੋਰੀ ਉਹਨੂੰ ਪੋਲਿਸ਼ ਕਰਕੇ ਉਹਦੀ ਸ਼ੇਪ ਬਣਾ ਕੇ ਉਹਨੂੰ ਖੂਬਸੂਰਤ ਬਣਾ ਦਿੰਦਾ ਅਤੇ ਲੋਕਾਂ ਸਾਹਮਣੇ ਪ੍ਰਜੈਂਟ ਕਰ ਦਿੰਦਾ। ਦੈਟ ਇਜ਼ ਵਿਦ ਹਰੇਕ ਆਰਟਿਸਟ, ਚਾਹੇ ਐਕਟਰ ਸਿੰਗਰ, ਉਹਨੂੰ ਕਿਸ ਤਰ੍ਹਾਂ ਦਾ ਬੰਦਾ ਚਾਹੀਦਾ ਹੁੰਦਾ ਜਿਹੜਾ ਉਹਨੂੰ ਕੱਢ ਕੇ ਉਸ ਭੀੜ 'ਚੋਂ ਲਿਆਵੇ, ਉਹਨੂੰ ਤਰਾਸ਼ੇ ਅਤੇ ਪ੍ਰਜੈਂਟ ਕਰਕੇ ਸੋਹਣਾ ਕਰਕੇ ਪਬਲਿਕ ਦੇ ਸਾਹਮਣੇ ਪੇਸ਼ ਕਰ ਦੇਵੇ। ਦੈਟ ਇਜ਼ ਡਾਇਰੈਕਟਰ, ਪ੍ਰੋਡਿਊਸਰ, ਰਾਈਟਰ। ਮੌਲੀਨਾ ਇੱਕ ਮੈਂ ਤੁਹਾਨੂੰ ਕੁਐਸਚਨ ਪੁੱਛਦਾ, ਹੁਣ ਸਾਰੇ ਸਰਗੁਣ ਨੇ, ਚਾਹੇ ਸਰਗੁਣ ਇੱਕ ਬਹੁਤ ਰਿਫਾਈਨਡ ਐਕਟਰੈਸ ਮੰਨਦਾ ਮੈਂ ਉਹਨਾਂ ਨੂੰ, ਬਹੁਤ ਜ਼ਿਆਦਾ ਅੱਛੇ, ਸੋਨਮ ਵੀ ਅੱਛੀ ਐਕਟਰੈਸ ਹੈ, ਹੋਰ ਕਾਫੀ ਨਾਮ ਹੈ, ਤਾਨਿਆ ਹੈ, ਸਭ ਥੋੜ੍ਹੇ ਜਿਹੇ ਮਾਡਰਨ ਉਹਦੇ 'ਚ ਵੀ ਆਉਣ ਲੱਗੇ ਹੈਗੇ ਨਾ ਹੁਣ, ਨਾ ਪੰਜਾਬੀ ਸਿਨੇਮਾ ਥੋੜ੍ਹਾ ਚੇਂਜ ਹੋ ਰਿਹਾ ਹੈਗਾ, ਅਤੇ ਪੰਜਾਬੀ ਫਿਲਮ ਬਹੁਤ ਜ਼ਿਆਦਾ ਰੂਟਸ ਨਾਲ ਜੁੜੀ ਹੋਈ ਤਾਂ ਪਿੰਡ 'ਚ ਬਣੀ ਹੋਈ ਹੈ, ਕੀ ਤੁਸੀਂ ਇਹੋ ਜਿਹਾ ਕੋਈ ਰੋਲ ਕਰਨਾ ਚਾਹੋਗੇ ਜਿਹੜਾ ਕਿ ਗਲੈਮਰਸ ਵੀ ਹੋਏ? ਵਾਈ ਨੋਟ, ਮਤਲਬ ਵੀ ਆਰ ਐਕਟਰਸ, ਤਾਂ ਮੈਨੂੰ ਲੱਗਦਾ ਹੈ ਜਿਸ ਸਾਨੂੰ ਕੋਈ ਵੀ ਰੋਲ ਮਿਲਦਾ ਉਹਨੂੰ ਉਹਦੇ ਨਾਲ ਉਸ ਰੋਲ ਦੇ ਨਾਲ ਉਸ ਸਕ੍ਰਿਪਟ ਦੇ ਨਾਲ ਉਸ ਡਾਇਰੈਕਟਰ ਦੇ ਵਿਜ਼ਨ ਦੇ ਨਾਲ ਸਾਡਾ ਵਰਜ਼ਨ ਜਸਟਿਸ ਕਰਨਾ, ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ। ਨੋਟ ਦੈਟ ਮਚ, ਕਿਉਂਕਿ ਵੀ ਆਰ ਜਿੰਨਾ ਕੁ ਕਰ ਸਕਦੇ ਪੰਜਾਬ 'ਚ ਕੰਮ ਕਰ ਰਹੇ ਹਾਂ, ਜਿੰਨਾ ਕੁ ਹੋ ਸਕੇ ਉਨਾ ਕੁ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। ਗਲੈਮਰ ਵੀ ਤੁਸੀਂ ਕਰ ਸਕਦੇ ਹੋ, ਔਰ ਜੋ ਵੀ ਤੁਹਾਨੂੰ ਐਥਨਿਕ ਮਿਲੇ ਤਾਂ ਐਥਨਿਕ ਕਰੋਗੇ, ਤਾਂ ਜੋ ਤਾਂ ਜੀ ਮਤਲਬ ਅੱਜ ਤੱਕ ਦਾ ਸਮਾਂ ਸਾਡੇ ਕੋਲ ਬਹੁਤ ਥੋੜ੍ਹਾ ਹੈ, ਤਾਂ ਜਿੰਨੀ ਗੱਲਬਾਤ ਤੁਹਾਨੂੰ ਮਿਲ ਗਈ ਉਹਦੇ ਨਾਲ ਸਬਰ ਸੰਤੋਖ ਕਰਨਾ, ਅਤੇ ਅਸੀਂ ਨੈਕਸਟ ਇਹਨਾਂ ਦੀ ਫਿਲਮ ਦੀ ਰਿਲੀਜ਼ ਆ ਰਹੀ ਹੈ ਬੱਲੇ ਉਹ ਚਲਾਕ ਸੱਜਣਾ, 4 ਅਗਸਤ ਨੂੰ ਥੀਏਟਰਸ 'ਚ ਜਾ ਕੇ ਨਾ ਦੇਖਣਾ ਭੁੱਲਣਾ, ਆਪਣੇ ਨਜ਼ਦੀਕੀ ਸਿਨੇਮਾ 'ਚ ਕਰਾਂ ਜਾਣਾ। ਅਤੇ ਕੋਈ ਮੈਸੇਜ ਐਨ ਟੀ ਐਲ ਸਿਨੇਮਾ ਦੇ ਦਰਸ਼ਕਾਂ ਨੂੰ ਤੁਸੀਂ ਦੇਣਾ ਚਾਹੋ? ਦ ਕਿਊਟੈਸਟ ਲੇਡੀ, ਮੈਂ ਤਾਂ ਇਹ ਕਹਿਣਾ ਚਾਹੂੰਗੀ ਕਿ 4 ਅਗਸਤ ਨੂੰ ਸਾਡੀ ਫਿਲਮ ਆ ਰਹੀ ਹੈ, 4 ਅਗਸਤ ਨੂੰ ਬੱਲੇ ਚਲਾਕ ਸੱਜਣਾ, ਅਤੇ ਤੁਸੀਂ ਸਾਰੇ ਜਾਓ ਅਤੇ ਜ਼ਰੂਰ ਦੇਖ ਕੇ ਆਓ, ਇਹ ਫਿਲਮ ਬਹੁਤ ਵਧੀਆ, ਤੁਹਾਨੂੰ ਨਿਰਾਸ਼ ਨਹੀਂ ਕਰੋਗੀ, ਤੁਹਾਨੂੰ ਬਹੁਤ ਵਧੀਆ ਲੱਗੇਗਾ। ਵਿਕਰਮ ਭਾਅ ਜੀ, 4 ਅਗਸਤ ਬੱਲੇ ਚਲਾਕ ਸੱਜਣਾ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ, ਇੱਥੇ ਵੀ ਵਿਦ ਫੈਮਿਲੀ ਦੇਖ ਕੇ ਆਓ, ਤੁਹਾਡੇ ਬਾਹਰ ਵੀ ਫੈਮਿਲੀ ਮੈਂਬਰ ਨੇ ਉਹਨਾਂ ਨੂੰ ਕਹੋ ਦੇਖ ਕੇ ਆਓ, ਦੇਖ ਕੇ ਨਿਕਲੋਗੇ ਤਾਂ ਤੁਸੀਂ ਐਪਰੀਸ਼ੀਏਟ ਕਰੋਗੇ ਸਾਨੂੰ, ਸਾਡੀ ਪਿੱਠ ਥਾਪੜੋਗੇ ਕਿ ਅਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਆ ਰਹੇ ਹਾਂ, ਰਿਸ਼ਤੇ ਲੈ ਕੇ ਆਏ ਹਾਂ, ਅਤੇ ਰਿਸ਼ਤਿਆਂ ਨੂੰ ਜੋੜਨ ਦੀ ਗੱਲ ਕੀਤੀ ਹੈ, ਰਿਸ਼ਤਿਆਂ ਨੂੰ ਬਣਾ ਕੇ ਰੱਖਣ ਦੀ ਗੱਲ ਕੀਤੀ ਹੈ, ਰਿਸ਼ਤੇ ਨਿਭਾਉਣ ਦੀ ਗੱਲ ਕੀਤੀ ਹੈ। ਸੋ 4 ਅਗਸਤ ਨੂੰ ਬੱਲੇ ਚਲਾ ਸਕਦੇ ਹਾਂ, ਥੀਏਟਰਸ 'ਤੇ ਦੇਖਣ ਦਾ ਮਜ਼ਾ ਹੀ ਹੋਰ ਹੁੰਦਾ ਹੈ ਰਾਧਾ ਦਨ ਕਿ ਆਪਾਂ ਟੀ ਵੀ 'ਤੇ ਦੇਖੀਏ ਉਹਨੂੰ, ਤਾਂ ਪਹਿਲੇ ਹੀ ਥੀਏਟਰਸ ਦੀ ਟਿਕਟਸ ਬੁੱਕ ਕਰਾ ਲੈਣਾ, 4 ਅਗਸਤ ਓਨਲੀ ਇਨ ਸਿਨੇਮਾ ਨੀਅਰ ਯੂ ਬੱਲੇ ਓ, ਬੁੱਕ ਮਾਈ ਸ਼ੋ 'ਤੇ ਅਵੇਲੇਬਲ ਹੈ, ਯੂ ਕੈਨ ਗੋ ਐਂਡ ਚੈੱਕ ਇਟ ਆਊਟ, ਬੁੱਕ ਮਾਈ ਸ਼ੋ 'ਤੇ ਵੀ ਬੁੱਕ ਕਰ ਸਕਦੇ ਹੋ, ਬੁੱਕ ਮਾਈ ਸ਼ੋ 'ਤੇ ਵੀ ਬੁੱਕ ਕਰ ਲਓ ਬੱਲੇ ਓ ਚਲਾਕ ਸੱਜਣਾ। ਥੈਂਕ ਯੂ, ਥੈਂਕ ਯੂ, ਸ਼ਬਾ ਖੈਰ।